स्वागत डॉक्टर शोभा फर्टिलिटी सेंटर के इस बेहद खास चैनल तो इस बेहद खास जानकारी लैके अज एक बार फिर तो थोड़े सामू हाजिर हो सो इस बेहद खास जानकारी थोड़े तक प्रोवाइड कराने के लिए साढ़े को विशेष तौर पर मौजूद ने IVF स्पैशलिस्ट डॉक्टर शोभा मैडम बहुत बहुत स्वागत सो मैडम हर बार तुम साढ़े दर्शकों नवी तो नवी जानकारी प्रोवाइड करवा दौ और अच्छ जिस जानकारी के लिए असी थोड़े को विशेष तौर पर पहुंचे हाँ वो जानकारी दर्शकों के लिए बहुत लाहेवंद साबित होगी सो मैडम अज असी थोड़े नाल गल करांगे IVF ट्रीटमेंट के आने वाले खर्चे के बारे में सो मैडम IVF ट्रीटमेंट के खर्चे में लैके बहुत सारे प्रचार हो रहे हैं कोई होस्पिटल 30,000 कर रहा कोई होस्पिटल 40,000 सो ये सब नू लैके पेशेंट थोड़ा मतलब कन्फ्यूजन के आ जाता है सो अज इसे कन्फ्यूजन दूर करने के लिए असं तुम्हें विशेष तौर पर दर्शकों के रूप कर जा रहे हैं सो मैडम इस तरह के लुभावने प्रचारों के पीछे असल सच्चाई की है इस बारे साडे दर्शकों को थोड़ा जरूर दसो ये जानना बहुत ही जरूरी है दर्शकों वास्ते क्योंकि इस तरह के प्रचार टीवी के थ्रू और न्यूज़पेपर के थ्रू किए जाते हैं कि 30,000 में IVF 50,000 में IVF जो कि सच्चाई ये है कि कोई भी हॉस्पिटल कोई भी डॉक्टर 30,000 50,000 में IVF नहीं कर सकता IVF एक महंगी प्रक्रिया है ये बहुत महंगे इंजेक्शन लगते हैं बहुत महंगा समान यूज़ होता है लैब के बहुत महंगे इक्विपमेंट यूज़ होते हैं एम्ब्रियोलॉजिस्ट की फीस भी इनवॉल्व होती है तो ये जो इलाज है ये 30,000 40,000 50,000 च नहीं हो सकता ये सिर्फ पेशेंट को फसाने वास्ते प्रचार किया जाता है उदे विच पेशेंट ये समझ के जाता है कि ते साडा 30,000 च IVF ट्रीटमेंट हो जाऊगा और जो वो जानते हैं तो उन्होंने कुछ भी जानकारी नहीं दी जाती पहला 10-15,000 रुपये रजिस्ट्रेशन दे जमा करवा लिते जाते हैं फिर 30,000 IVF की फीस जाते ही जमा करा ली जाती है उस तो बाद फिर उन्होंने पता चलता है कि इंजेक्शन अलग है 70-80,000 रुपये के इंजेक्शन लग जाते हैं फिर उस तो बाद अल्ट्रासाउंड बहुत ज़्यादा होंगे है जिसे हर बार उन्होंने पैसे लिते जाते हैं और फिर अगर कोई टेक्निक जिमें सपोज एम्ब्रियो बनाने हैं जिस दिन अंडे निकाले उस दिन कह दिया जाता है कि इक्सी करना पेगा इक्सी का खर्चा IVF तो ज़्यादा है 30,000 होने दिन उन्हें जमा कराओ नहीं तो IVF नहीं हो सकता हूँ पेशेंट फस चुका है हूँ वो पेशेंट न सारा कुछ करना पेगा वो उस टाइम 30,000 जमा कराता है फिर उस तो बाद दसया जाता है कि जेडे थोड़े एम्ब्रियो है वो फ्रीज करने पैणगे 50,000 खर्चा हूने जमा कराओ पेशेंट फिर फसया वै 50,000 जमा करवा दिता है फिर उस तो बाद भी रिजल्ट जो कोई काम मैं मानती हाँ कि कोई काम की शुरुआत ही जो झूठ तो शुरू हो तो वह काम सिरे चढ़ना भी बहुत औखा होता है और इस तरह के फ्रॉड सेंटर का जो रिजल्ट है वो 30-40% मैक्सीमम रहा है इस तो ज़्यादा नहीं जाता तो मतलब उन्होंने जो पेशेंट्स है वो इन्हें ट्रीटमेंट 30,000 सोच के जाते हैं 3,00,000 रुपया खर्च कर देंगे रिजल्ट फिर भी नहीं मिलता उस तरह तो बिल्कुल मानसिक तौर पर टुट जाते हैं इन्ने टुट जाते हैं कि दूसरी बारी दूसरा अटैम्प्ट लैन के बारे सोचते ही नहीं 10-10 साल करों बाहर ही नहीं निकलते फिर जो साढ़े को आते हैं और फिर असं उन्होंने पहली बार ही सारा खर्चा पूरी पारदर्शिता नाल दसते हैं और जो सा रिजल्ट है वह बाकी सेंटर्स नालों डबल है अगर साढ़े रिजल्ट 70% तो ज़्यादा आते हैं तो उत्थे इतने जो फिर उन्होंने सफलता मिलती है और उन्ना ही खर्चा लिता जाता है जिन्ना पहला दसिया जाता है तो उन्होंने विश्वास बन जाता है और अगर बाय चांस चलो क्योंकि 70% का मतलब 100% नहीं है तो बाय चांस किसी पेशेंट को एक बार सफलता नहीं मिलती तो भी वो अगला ट्रीटमेंट साढ़े तो करवाता है क्योंकि उन्होंने विश्वास हो जाता है कि डॉक्टर ने जो मैंने दसिया से उही किया मैं कोई ये नहीं किया कि 30,000 कह के 3,00,000 लगवाता जिहड़ा खर्चा जिवें दसिया से उवें होया है और इन्होंने आपका पूरा जोर लगाया है और मेरे नाल दे बहुत सारे पेशेंट्स को कामयाबी मिली है मैं भी मिल जूगी इस करके वो साढ़े नाल जुड़िया रहिंदा है और आखिरकार बच्चा लैके जाता है सो वाकई इस गल की बड़ी खुशी हो रही है कि तुम जिस तरह का भी पेशेंट को दसते हो वाकई उन्होंने लिए असल दे विच सच साबित सो झूठ ते हमेशा जिहड़ी झूठ दी पर्दा तां हमेशा फाश हो ही जांदा अज नहीं ते कल बट जदों तक पेशेंट नूं पता लगदा कि असल सच्चाई की है उदों तक पेशेंट काफी पैसा अपना गवा चुका है फस चुका हुंदा है उन्हों हर दिन हर विजिट ते एक्सप्लॉइट किया जाता है कदे कहते हैं कि
ਜਿਹੜੀ ਤੁਹਾਡੀ ਯੂਟਰਸ ਦੀ ਲਾਈਨਿੰਗ ਹੈ ਉਹ ਵਧੀਆ ਨਹੀਂ ਹੈ, ਉਹਦੇ ਵਿੱਚ PRP ਪਾਉਣਾ ਪਊਗਾ, 15,000 ਖੜੇ ਟਾਈਮ ਉਸ ਚੀਜ਼ ਦੇ ਜਮ੍ਹਾਂ ਕਰਵਾ ਲੈਂਦੇ ਹੈ। ਸਾਡਾ ਜਿਹੜਾ ਪੈਕੇਜ ਹੈ ਇਹਦੇ ਵਿੱਚ ਅਸੀਂ ਇਹ ਸਾਰੀ ਫੈਸਿਲਿਟੀਜ਼ ਜਿਹੜੀਆਂ ਹੈ ਇੱਕ ਪੈਕੇਜ ਦੇ ਵਿੱਚ ਦਿੰਦੇ ਹਾਂ। ਵਾਰ ਵਾਰ ਪੇਸ਼ੈਂਟ ਨੂੰ ਹੈਰਸ ਨਹੀਂ ਕਰਦੇ ਕਿ ਹੁਣ ਇੰਨੇ ਜਮ੍ਹਾਂ ਕਰਾ ਦਿਉ, ਹੁਣ ਇੰਨੇ ਜਮ੍ਹਾਂ ਕਰਾ ਦਿਉ। ਔਰ ਅਸੀਂ ਇਹਦੇ ਵਿੱਚ ਜਿਹੜਾ ਹੈ Day 5 embryo transfer ਕਰਦੇ ਹਾਂ, ਜੋ ਕਿ ਬਹੁਤ ਹੀ ਘੱਟ IVF ਸੈਂਟਰਸ ਜਿਹੜੇ ਹੈ Day 5 embryo transfer ਕਰ ਰਹੇ ਹੈ। Day 5 embryo transfer ਅਤੇ Day 3 Day 2 embryo transfer ਦੇ ਵਿੱਚ ਬਹੁਤ ਫਰਕ ਹੈ। ਯਾਨੀ ਕਿ ਜਦੋਂ ਆਪਾਂ ਅੰਡੇ ਦੇ ਵਿੱਚ ਸ਼ੁਕਰਾਣੂ ਪਾ ਦਿੰਦੇ ਹਾਂ ਤਾਂ ਉਹ ਅੰਡੇ ਤੋਂ ਭਰੂਣ ਬਣ ਜਾਂਦਾ, ਫਿਰ ਉਹ ਭਰੂਣ ਡਿਵਾਈਡ ਹੋਣਾ ਸ਼ੁਰੂ ਕਰਦਾ ਹੈ। 2 ਤੋਂ 4 ਸੈੱਲ, 1 ਤੋਂ 2, 2 ਤੋਂ 4, 4 ਤੋਂ 8, 8 ਤੋਂ 16, 16 ਤੋਂ 32, ਇਸ ਤਰ੍ਹਾਂ ਕਰਦੇ ਕਰਦੇ ਉਹ ਐਮਬ੍ਰਿਓ ਡਿਵਾਈਡ ਹੁੰਦਾ ਹੈ ਔਰ ਫਿਰ ਇੱਕ ਅਜਿਹੀ ਸਟੇਜ 'ਤੇ ਪਹੁੰਚ ਜਾਂਦਾ ਜਿਹਨੂੰ ਕਹਿੰਦੇ ਆ ਬਲਾਸਟੋਸਿਸਟ। 5ਵੇਂ 6ਵੇਂ ਦਿਨ 'ਤੇ ਬਲਾਸਟੋਸਿਸਟ ਵਾਲੀ ਸਟੇਜ 'ਤੇ ਪਹੁੰਚ ਜਾਂਦਾ ਹੈ। ਇੱਕ ਨੈਚੁਰਲ ਪ੍ਰੈਗਨੈਂਸੀ ਵਿੱਚ ਐਮਬ੍ਰਿਓ Day 5 ਸਟੇਜ 'ਤੇ ਬਲਾਸਟੋਸਿਸਟ ਸਟੇਜ 'ਤੇ ਬੱਚੇਦਾਰੀ ਦੇ ਵਿੱਚ ਆਉਂਦਾ ਹੈ। ਔਰ ਕੁਛ ਸੈਂਟਰ ਕੀ ਕਰਦੇ ਹੈ ਕਿ ਹਲੇ ਹਾਫ ਮੈਚਿਓਰ ਐਮਬ੍ਰਿਓ ਨੂੰ ਹੀ, ਯਾਨੀ ਕਿ ਜਦੋਂ ਹਲੇ ਉਹ ਸਿਰਫ 4 ਤੋਂ 8 ਸੈੱਲ ਦੀ ਸਟੇਜ ਵਿੱਚ ਹੁੰਦਾ ਹੈ, ਜਦੋਂ ਕਿ ਉਹ ਅਸਲ 'ਚ ਟਿਊਬ ਵਿੱਚ ਹੋਣਾ ਚਾਹੀਦਾ, ਉਹਨੂੰ ਉਸ ਟਾਈਮ 'ਤੇ ਬੱਚੇਦਾਰੀ ਵਿੱਚ ਪਾ ਦਿੰਦੇ ਹੈ। ਉਹਦੇ ਵਿੱਚ ਰਿਜ਼ਲਟ ਆਉਣ ਦੀ ਸੰਭਾਵਨਾ ਸਿਰਫ 30-35% ਰਹਿੰਦੀ ਹੈ। ਅਗਰ ਅਸੀਂ ਬਲਾਸਟੋਸਿਸਟ ਟ੍ਰਾਂਸਫਰ ਕਰਦੇ ਹਾਂ ਉਹਦੇ ਨਾਲ ਰਿਜ਼ਲਟ ਆਟੋਮੈਟਿਕਲੀ ਉਸ ਨਾਲੋਂ ਡਬਲ ਹੋ ਜਾਂਦਾ ਹੈ, ਕਿਉਂਕਿ ਬਲਾਸਟੋਸਿਸਟ ਉਹ ਐਮਬ੍ਰਿਓ ਹੁੰਦਾ ਹੈ ਜਿਹੜਾ ਕਿ 5ਵੇਂ ਦਿਨ ਤੱਕ ਵੀ ਫੁੱਲੀ ਗਰੋ ਹੋਇਆ, ਮਤਲਬ ਉਹ ਐਮਬ੍ਰਿਓ ਜਿਹੜਾ ਉਹਦੇ ਫੁੱਲ ਪੋਟੈਂਸ਼ੀਅਲ ਤੱਕ ਪਹੁੰਚਿਆ, ਉਹਦਾ ਹੀ ਪ੍ਰੈਗਨੈਂਸੀ ਕਰਨ ਦੀ ਸੰਭਾਵਨਾ ਵੀ ਜ਼ਿਆਦਾ ਹੁੰਦੀ ਹੈ। ਔਰ ਬਲਾਸਟੋਸਿਸਟ ਦੇ ਵਿੱਚ ਇਹ ਵੀ ਹੁੰਦਾ ਹੈ ਕਿ ਸਾਨੂੰ, ਕਿਉਂਕਿ ਪਤਾ ਹੁੰਦਾ ਹੈ ਕਿ ਇਹ ਐਮਬ੍ਰਿਓ ਬੈਸਟ ਕੁਆਲਿਟੀ ਦਾ ਹੈ, ਤਾਂ ਅਸੀਂ ਉਹਦੇ ਵਿੱਚ ਮਤਲਬ ਥੋੜ੍ਹੇ ਐਮਬ੍ਰਿਓ ਰੱਖਦੇ ਹਾਂ, ਯਾਨੀ ਕਿ 2 ਐਮਬ੍ਰਿਓ ਟ੍ਰਾਂਸਫਰ ਕਰਦੇ ਹਾਂ। ਤਾਂ ਉਹਦੇ ਵਿੱਚ ਫਿਰ ਮਲਟੀਪਲ ਪ੍ਰੈਗਨੈਂਸੀ, ਜਿਵੇਂ 3-4 ਬੱਚੇ ਠਹਿਰ ਜਾਣਾ, ਇਸ ਚੀਜ਼ ਦਾ ਚਾਂਸ ਬਹੁਤ ਘੱਟ ਜਾਂਦਾ ਹੈ। ਅਗਰ ਇਹ ਹੀ ਅਸੀਂ 2 Day 2 ਜਾਂ Day 3 ਟ੍ਰਾਂਸਫਰ ਕਰਦੇ ਹਾਂ ਤਾਂ ਸਾਨੂੰ ਮਲਟੀਪਲ ਐਮਬ੍ਰਿਓਸ, ਕਈ ਕਈ ਸੈਂਟਰ 6-6, 7-7 ਐਮਬ੍ਰਿਓ ਪਾ ਦਿੰਦੇ ਔਰ ਉਹਦੇ ਵਿੱਚ ਕਈ ਵਾਰੀ 5-5, 6-6 ਬੱਚੇ ਵੀ ਠਹਿਰ ਜਾਂਦੇ ਆ। ਫਿਰ ਉਸ ਤੋਂ ਬਾਅਦ ਉਹ ਪੇਸ਼ੈਂਟ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦਾ ਜਦੋਂ ਉਹਨਾਂ ਨੂੰ ਇੰਨੇ ਸਾਰੇ ਬੱਚਿਆਂ ਦੇ ਵਿੱਚੋਂ 3-4 ਬੱਚਿਆਂ ਨੂੰ ਬੈਡ ਕਰਵਾਉਣਾ ਪੈਂਦਾ, ਉਹਦੇ ਨਾਲ ਬਾਕੀ ਬੱਚਿਆਂ ਨੂੰ ਵੀ ਰਿਸਕ ਹੋ ਜਾਂਦਾ। ਤਾਂ ਇਸ ਤਰ੍ਹਾਂ ਦਾ ਪ੍ਰੋਸੀਜਰ ਜਿਹੜਾ ਹੈ ਉਹ ਅੱਜ ਦੇ ਟਾਈਮ ਵਿੱਚ ਬਿਲਕੁਲ ਅਨਸਾਇੰਟੀਫਿਕ ਹੈ। Day 5 ਟ੍ਰਾਂਸਫਰ ਹੀ ਅਸੀਂ ਕਰਦੇ ਹਾਂ ਔਰ Day 5 ਟ੍ਰਾਂਸਫਰ ਹੀ ਕਰਨਾ ਚਾਹੀਦਾ। ਸੈਕਿੰਡ ਥਿੰਗ, ਅਸੀਂ ਇਸੇ ਪੈਕੇਜ ਦੇ ਵਿੱਚ ਲੇਜ਼ਰ ਹੈਚਿੰਗ ਦੀ ਫੈਸਿਲਿਟੀ ਵੀ ਦਿੰਦੇ ਹਾਂ। ਲੇਜ਼ਰ ਦੀ ਫੈਸਿਲਿਟੀ ਬਹੁਤ ਅਨਕੋਮਨ ਫੈਸਿਲਿਟੀ ਹੈ, ਮੀਨਸ ਬਹੁਤ ਵਧੀਆ ਫੈਸਿਲਿਟੀ ਹੈ, ਪਰ ਮੋਸਟਲੀ ਸੈਂਟਰਸ ਦੇ ਵਿੱਚ ਇਹ ਨਹੀਂ ਹੈ। ਅਗਰ ਆਪਾਂ ਮਾਲਵਾ ਰੀਜਨ ਦੀ ਗੱਲ ਕਰੀਏ ਤਾਂ ਹਾਰਡਲੀ 2 ਜਾਂ 3 ਸੈਂਟਰਸ ਹੋਣਗੇ ਜਿੱਥੇ ਲੇਜ਼ਰ ਦੀ ਫੈਸਿਲਿਟੀ ਹੋਊਗੀ। ਸਾਡਾ ਸੈਂਟਰ ਉਹ 2-3 ਸੈਂਟਰਸ ਦੇ ਵਿੱਚ ਇੱਕ ਸੈਂਟਰ ਹੈ ਜਿੱਥੇ ਲੇਜ਼ਰ ਦੀ ਫੈਸਿਲਿਟੀ ਹੈ। ਲੇਜ਼ਰ IVF ਵਿੱਚ 2 ਤਰੀਕੇ ਨਾਲ ਕੰਮ ਆਉਂਦਾ ਹੈ। ਇੱਕ ਤਾਂ ਲੇਜ਼ਰ ਦਾ ਯੂਜ਼ ਇਹ ਹੁੰਦਾ ਹੈ ਕਿ ਜਦੋਂ ਅਸੀਂ ਐਮਬ੍ਰਿਓ ਟ੍ਰਾਂਸਫਰ ਕਰਦੇ ਹਾਂ ਉਸ ਤੋਂ ਪਹਿਲਾਂ ਐਮਬ੍ਰਿਓ ਦੀ ਲੇਜ਼ਰ ਨਾਲ ਅਸਿਸਟਿਡ ਹੈਚਿੰਗ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਲੇਜ਼ਰ ਦੀ ਜਿਹੜੀ ਐਮਬ੍ਰਿਓ ਦੀ ਵਾਲ ਹੈ ਉਹ ਥੋੜ੍ਹੀ ਥਿਨ ਹੋ ਜਾਂਦੀ ਹੈ, ਜਿਹਦੇ ਨਾਲ ਐਮਬ੍ਰਿਓ ਆਪਦੀ ਵਾਲ 'ਚੋਂ ਬਾਹਰ ਆ ਜਾਂਦਾ ਹੈ ਯੂਟਰਸ ਵਿੱਚ ਜਾਣ ਤੋਂ ਬਾਅਦ, ਕਿਉਂਕਿ ਉਹ ਯੂਟਰਸ ਵਿੱਚ ਆਪਦੇ ਕੋਲ ਤੋਂ ਬਾਹਰ ਆਉਣ ਤੋਂ ਬਾਅਦ ਹੀ ਚਿਪਕ ਸਕਦਾ। ਅਗਰ ਕੋਈ ਐਮਬ੍ਰਿਓ ਆਪਦੇ ਕੋਲ ਦੇ ਵਿੱਚ ਹੀ ਰਹਿ ਜੇ ਤਾਂ ਉਹ ਬੱਚੇਦਾਨੀ ਦੇ ਨਾਲ ਇਮਪਲਾਂਟ ਨਹੀਂ ਹੋ ਸਕਦਾ, ਤਾਂ ਲੇਜ਼ਰ ਹੈਚਿੰਗ ਦੇ ਨਾਲ ਪ੍ਰੈਗਨੈਂਸੀ ਦਾ ਸਕਸੈਸ ਰੇਟ ਹੋਰ ਵੱਧ ਜਾਂਦਾ। ਸੈਕਿੰਡ ਥਿੰਗ, ਲੇਜ਼ਰ ਦਾ ਦੂਸਰਾ ਯੂਜ਼ ਇਹ ਹੁੰਦਾ ਹੈ IVF ਵਿੱਚ ਕਿ ਲੇਜ਼ਰ ਦੇ ਨਾਲ ਅਸੀਂ ਐਮਬ੍ਰਿਓ ਦੀ ਬਾਇਓਪਸੀ ਲੈ ਸਕਦੇ ਹਾਂ। ਬਾਇਓਪਸੀ ਦਾ ਮਤਲਬ ਹੈ ਕਿ ਜਦੋਂ ਅਸੀਂ ਬਲਾਸਟੋਸਿਸਟ ਬਣਾਉਂਦੇ ਹਾਂ, ਬਲਾਸਟੋਸਿਸਟ ਇਸ ਤਰ੍ਹਾਂ ਦਾ ਐਮਬ੍ਰਿਓ ਹੁੰਦਾ ਜਿਹਦੇ ਵਿੱਚ 100 ਤੋਂ ਜ਼ਿਆਦਾ ਸੈੱਲ ਹੁੰਦੇ ਹਨ। ਉਹਦੇ ਵਿੱਚੋਂ ਅਗਰ ਅਸੀਂ 5-6 ਸੈੱਲਸ ਨਿਕਾਲ ਲਈਏ ਟੈਸਟਿੰਗ ਵਾਸਤੇ ਤਾਂ ਉਸ ਐਮਬ੍ਰਿਓ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਔਰ ਉਹ ਸੈੱਲਸ ਤੋਂ ਅਸੀਂ ਉਹਨੂੰ ਅਸੀਂ ਅੱਗੇ ਜੈਨੇਟਿਕ ਲੈਬ ਵਿੱਚ ਭੇਜ ਕੇ ਇਹ ਜਾਣਕਾਰੀ ਲੈ ਸਕਦੇ ਹਾਂ ਕਿ ਇਹ ਐਮਬ੍ਰਿਓ ਇੱਕ ਨੋਰਮਲ ਐਮਬ੍ਰਿਓ ਹੈ ਜਾਂ ਇੱਕ ਐਬਨੋਰਮਲ ਐਮਬ੍ਰਿਓ। ਜਿਵੇਂ ਕਈ ਪੇਸ਼ੈਂਟਸ ਦੀ ਫੈਮਿਲੀ ਦੇ ਵਿੱਚ ਕੋਈ ਅਜਿਹੀ ਡਿਜ਼ੀਜ਼ ਹੁੰਦੀ ਹੈ ਜਿਹੜੀ ਕਿ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ, ਹੁਣ ਕਪਲ ਅਵੇਅਰ ਹੈ, ਉਹ ਚਾਹੁੰਦਾ ਹੈ ਕਿ ਨਵੀਂ ਤਕਨੀਕਾਂ ਆ ਗਈਆਂ ਤਾਂ ਸਾਡੇ ਬੱਚੇ ਦੇ ਵਿੱਚ ਇਹ ਪ੍ਰੋਬਲਮ ਨਾ ਆਵੇ, ਤਾਂ ਅਸੀਂ ਫਿਰ ਉਹ ਸੈੱਲਸ ਤੋਂ ਇਹ ਦੇਖ ਸਕਦੇ ਹਾਂ ਕਿ ਇਹ ਵਾਲੇ ਭਰੂਣ ਦੇ ਵਿੱਚ ਉਹ ਚੀਜ਼ ਹੈ ਕਿ ਨਹੀਂ। ਅਗਰ ਉਹ ਚੀਜ਼ ਹੈ ਤਾਂ ਉਹ ਐਮਬ੍ਰਿਓ ਨੂੰ ਨਹੀਂ ਪਾਇਆ ਜਾਂਦਾ। ਜਿਹੜਾ ਐਮਬ੍ਰਿਓ ਨੋਰਮਲ ਮਿਲਦਾ ਹੈ ਸਿਰਫ ਉਸੇ ਐਮਬ੍ਰਿਓ ਨੂੰ ਰੱਖਣ ਨਾਲ, ਜਿਹੜੇ ਜਮਾਂਦਰੂ ਪ੍ਰੋਬਲਮਸ ਜਿਹੜੀਆਂ ਜੈਨੇਟਿਕ ਪ੍ਰੋਬਲਮਸ ਫੈਮਿਲੀ ਦੇ ਵਿੱਚ ਚੱਲ ਰਹੀਆਂ ਹੁੰਦੀਆਂ ਉਹਨਾਂ ਤੋਂ ਵੀ ਬੱਚੇ ਨੂੰ ਬਚਾਇਆ ਜਾ ਸਕਦਾ। ਸੋ ਮੈਡਮ, ਇਸ ਤਰ੍ਹਾਂ ਦੀ ਬਹੁਤ ਵਡਮੁੱਲੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੇ ਰਹੇ ਹੋ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਜਾਣਕਾਰੀ ਨੂੰ ਸੁਣਨ ਤੋਂ ਬਾਅਦ ਬਹੁਤ ਸਾਰੇ ਲੁਭਾਵਣੇ ਪ੍ਰਚਾਰ ਦੇ ਵਿੱਚ ਅੰਨੇ ਹੋ ਕੇ ਅੰਨੀ ਦੌੜ ਦੇ ਵਿੱਚ ਸ਼ਾਮਲ ਹੋ ਚੁੱਕੇ ਮਰੀਜ਼ਾਂ ਦੇ ਲਈ ਇਹ ਵੀਡੀਓ ਵਰਦਾਨ ਸਾਬਿਤ ਹੋਈ। ਤੁਸੀਂ ਸਾਨੂੰ ਅਤੇ ਸਾਡੇ ਦਰਸ਼ਕਾਂ ਨੂੰ ਇੰਨੀ ਵਡਮੁੱਲੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।